ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਪਾਣੀ ਆ ਹਰੀਕੇ ਹੈਡ ਤੇ ਉਹ ਇਸ ਵਕਤ ਦਰਾਂ ਦੇ ਉੱਪਰੋਂ ਦੀ ਥੋੜਾ ਥੋੜਾ ਝਲਕ ਰਿਹਾ। ਕੁਝ ਦਰ ਖੋਲੇ ਹੋਏ ਨੇ ਥੋੜੇ ਥੋੜੇ ਕਰਕੇ, ਪਰ ਦੇਖੋ ਇਸ ਵਕਤ ਪੂਰਾ ਜਿਹੜਾ ਪਾਣੀ ਆ ਉਹ ਦਰਾਂ ਦੇ ਉੱਪਰੋਂ ਦੀ ਲੰਘਣ ਵਾਸਤੇ ਤਿਆਰ ਆ। ਜੇ ਥੋੜਾ ਜਿਹਾ ਵੀ ਪਾਣੀ ਦਾ ਪੱਧਰ ਵਧਿਆ ਤੇ ਜਿਹੜਾ ਇਹ ਪਾਣੀ ਆ ਦਰਾਂ ਨੂੰ ਟੱਪ ਜਾਏਗਾ ਤੇ ਹੋ ਸਕਦਾ ਹੈ ਕਿ ਆਉਣ ਵਾਲੇ ਸਮੇਂ ਤੱਕ ਇਹ ਦਰ ਖੋਲੇ ਜਾਣਗੇ। ਸੋ ਇਸ ਕਰਕੇ ਜਿਹੜੇ ਲਾਗਲੇ ਪਿੰਡ ਨੇ ਉਹਨਾਂ ਨੂੰ ਸੁਚੇਤ ਲੈਣ ਦੀ ਬਹੁਤ ਲੋੜ ਹੈ ਜੀ।